ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਸਿੱਖਾਂਗੇ ਕਿ ਇੱਕ ਸਿਲੰਡਰ ਧਾਤ ਦੇ ਟੁਕੜੇ ਨੂੰ ਗੋਲ ਆਕਾਰ ਵਿੱਚ ਬਦਲਣ ਲਈ ਇੱਕ ਹਾਈਡ੍ਰੋਲਿਕ ਫੋਰਜਿੰਗ ਮਸ਼ੀਨ ਨੂੰ ਕਿਵੇਂ ਚਲਾਉਣਾ ਹੈ। ਪਹਿਲਾਂ, ਆਓ ਆਪਣੇ ਆਪ ਨੂੰ ਹਾਈਡ੍ਰੋਲਿਕ ਫੋਰਜਿੰਗ ਮਸ਼ੀਨ ਦੇ ਮੁੱਖ ਭਾਗਾਂ ਤੋਂ ਜਾਣੂ ਕਰੀਏ। ਕੰਟਰੋਲ ਪੈਨਲ ਵਿੱਚ ਪਾਵਰ ਸਵਿਚ, ਪ੍ਰੈਸ਼ਰ ਕੰਟਰੋਲ ਅਤੇ ਐਮਰਜੈਂਸੀ ਸਟਾਪ ਬਟਨ ਸ਼ਾਮਲ ਹਨ। ਹੀਟਿੰਗ ਭੱਠੀ ਫੋਰਜਿੰਗ ਤੋਂ ਪਹਿਲਾਂ ਧਾਤ ਨੂੰ ਗਰਮ ਕਰਨ ਲਈ ਵਰਤੀ ਜਾਂਦੀ ਹੈ। ਆਪਣੇ ਆਪ ਨੂੰ ਗਰਮੀ ਅਤੇ ਮਲਬੇ ਤੋਂ ਬਚਾਉਣ ਲਈ ਹਮੇਸ਼ਾ ਸੁਰੱਖਿਆ ਗਲਾਸ, ਗਰਮੀ ਰੋਧਕ ਦਸਤਾਨੇ ਅਤੇ ਇੱਕ ਏਪਰੋਨ ਪਹਿਨੋ। ਬੇਲਨਾਕਾਰ ਧਾਤ ਦੇ ਟੁਕੜੇ ਨੂੰ ਭੱਠੀ ਵਿੱਚ ਰੱਖੋ ਅਤੇ ਇਸ ਨੂੰ ਢੁਕਵੇਂ ਫੋਰਜਿੰਗ ਤਾਪਮਾਨ ਤੱਕ ਗਰਮ ਕਰੋ। ਇਹ ਧਾਤ ਨੂੰ ਨਿਚੋੜਨਯੋਗ ਅਤੇ ਆਕਾਰ ਦੇਣ ਵਿੱਚ ਆਸਾਨ ਬਣਾਉਂਦਾ ਹੈ। ਚਿਮਟੇ ਦੀ ਵਰਤੋਂ ਕਰਦੇ ਹੋਏ, ਧਿਆਨ ਨਾਲ ਗਰਮ ਕੀਤੀ ਹੋਈ ਧਾਤ ਨੂੰ ਭੱਠੀ ਤੋਂ ਹਟਾਓ ਅਤੇ ਇਸ ਨੂੰ ਹੇਠਾਂ ਡਾਈ ਤੇ ਰੱਖੋ। ਫੋਰਜਿੰਗ ਪ੍ਰਕਿਰਿਆ ਸ਼ੁਰੂ ਕਰਨ ਲਈ ਸਾਈਕਲ ਸਟਾਰਟ ਬਟਨ ਨੂੰ ਦਬਾਓ। ਹਾਈਡ੍ਰੋਲਿਕ ਪ੍ਰੈਸ ਹੇਠਾਂ ਆਵੇਗਾ, ਧਾਤ ਨੂੰ ਇੱਕ ਚੱਕਰ ਵਿੱਚ ਆਕਾਰ ਦੇਣ ਲਈ ਦਬਾਅ ਲਾਗੂ ਕਰੇਗਾ। ਜਦੋਂ ਤੱਕ ਧਾਤ ਮਰਨ ਦੀ ਸ਼ਕਲ ਦੇ ਅਨੁਕੂਲ ਨਹੀਂ ਹੋ ਜਾਂਦੀ, ਪ੍ਰੈਸ ਲਗਾਤਾਰ ਦਬਾਅ ਲਾਗੂ ਕਰੇਗਾ। ਇਸ ਵਿੱਚ ਕੁਝ ਪਲ ਲੱਗ ਸਕਦੇ ਹਨ। ਇੱਕ ਵਾਰ ਚੱਕਰ ਪੂਰਾ ਹੋਣ ਤੋਂ ਬਾਅਦ, ਪ੍ਰੈਸ ਆਪਣੇ ਆਪ ਵਾਪਸ ਆ ਜਾਵੇਗਾ। ਮਸ਼ੀਨ ਨੂੰ ਬੰਦ ਕਰੋ ਅਤੇ ਚਿਮਟੇ ਦੀ ਵਰਤੋਂ ਕਰਕੇ ਜਾਲੀ ਗੋਲਾਕਾਰ ਟੁਕੜੇ ਨੂੰ ਧਿਆਨ ਨਾਲ ਹਟਾਓ।